ਗਈ ਸੀਗੀ ਹਾਊਸ ਕੰਮ ਵਾਸਤੇ, ਮੈਨੂੰ ਦੁਬਈ ਵਾਸਤੇ ਵੀਜ਼ਾ ਮਿਲਿਆ ਗਿਆ ਸੀ, ਵੀਜ਼ੇ ਦੀ ਫੋਟੋ ਕਾਪੀ ਮੇਰੇ ਤੋਂ ਹੈਗੀ ਆ। ਦੁਬਈ ਵਾਲੇ ਏਜੰਟ ਨੇ ਮੈਨੂੰ ਓਮਾਨ ਵਿੱਚ ਵੇਚ ਦਿੱਤਾ ਸੀਗਾ, ਅਤੇ ਉੱਥੋਂ ਮੈਨੂੰ ਓਮਾਨੀਏ ਲੈ ਕੇ ਗਏ ਸੀਗੇ, ਜਿਹੜੇ ਖਾਨ ਹੁੰਦੇ ਆ ਉਹ ਲੈ ਕੇ ਗਏ ਸੀਗੇ। ਉਹਨਾਂ ਨੇ ਮੈਨੂੰ ਕਿਹਾ ਸੀ ਜਿੱਦਾਂ ਕਿ ਡਸਟਿੰਗ ਕਿਚਨ ਵਗੈਰਾ ਕੰਮ ਕਰਨਾ ਵਾ, ਸਾਡੀ ਛੋਟੀ ਫੈਮਿਲੀ ਆ। ਉਹਨਾਂ ਦੀ ਫੈਮਿਲੀ ਵੀ ਇੰਨੀ ਵੱਡੀ ਸੀਗੀ, 9 ਕੁੜੀਆਂ 6 ਮੁੰਡੇ ਸੀ, 2 ਜੀ ਆਪ ਸੀਗੇ, 2 ਮੰਜ਼ਿਲਾ ਘਰ ਸੀਗਾ, 20-25 ਗਾਈਆਂ ਵੀ ਸੀਗੀਆਂ, ਕੁੱਕੜੀਆਂ ਬੱਕਰੀਆਂ ਸਾਰੇ ਕੰਮ ਕਰਾਉਂਦੇ ਸੀ ਮੇਰੇ ਤੋਂ। ਜਦੋਂ ਮੈਂ ਕਹਿੰਦੀ ਸੀ ਵੀ ਮੇਰੇ ਨਾਲ ਕੋਈ ਇੰਨਾ ਕੰਮ ਨਹੀਂ ਹੁੰਦਾ ਗਾ, ਤਾਂ ਉਦੋਂ ਮੈਨੂੰ ਮਾਰਦੇ ਕੁੱਟਦੇ ਬਹੁਤ ਸੀਗੇ। ਅਤੇ ਫਿਰ ਇੰਡੀਆ ਦੇ ਵਿੱਚ ਅੰਕਲ ਅਮਰਾਓ ਹੁਣਾਂ ਨਾਲ, ਮੈਂ ਮੰਮੀ ਹੁਣਾਂ ਨੂੰ ਸਾਰੀ ਗੱਲ ਦੱਸੀ, ਅਤੇ ਫਿਰ ਇੰਡੀਆ ਵਿੱਚ ਅੰਕਲ ਅਮਰਾਓ ਸਾਹਿਬ ਨਾਲ ਮੰਮੀ ਹੁਣਾਂ ਨੇ ਕੋਂਟੈਕਟ ਕੀਤਾ, ਫਿਰ ਉਹਨਾਂ ਨੇ ਮੈਨੂੰ ਪੈਸੇ ਭਰ ਕੇ ਉੱਥੋਂ ਕੱਢਿਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ। ਮੈਂ ਕਹਿੰਦੀ ਕੁੜੀਆਂ ਵਾਸਤੇ ਕੋਈ ਕੰਟਰੀ ਵੀ ਇੱਥੇ ਜਿਹੜੀਆਂ ਛੋਟੀਆਂ ਕੰਟਰੀਆਂ ਸੇਫ ਹੀ ਨਹੀਂ ਗੀਆਂ, ਬਹੁਤ ਇੱਥੇ ਜ਼ੁਲਮੀ ਆ। ਫਿਲਹਾਲ